ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਹਰਪ੍ਰੀਤ ਕੌਰ ਸਵਾਗਤ ਕਰਦੀ ਹਾਂ ਤੁਹਾਡਾ ਆਪਣੇ YouTube ਚੈਨਲ ਹੈਪੀ ਪੰਜਾਬੀ ਲਾਈਫਸਟਾਈਲ ਵਿੱਚ। ਕਿਵੇਂ ਹੋ ਜੀ ਤੁਸੀਂ ਸਾਰੇ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਮੈਂ ਤੁਹਾਡੇ ਨਾਲ ਜੋ ਹਲਵੇ ਦੀ ਰੈਸਪੀ ਸ਼ੇਅਰ ਕਰਨ ਲੱਗੀ ਹਾਂ। ਇਹ ਹਲਵਾ ਜਿਵੇਂ ਆਪਾਂ ਨੂੰ ਥੋੜ੍ਹਾ ਬਹੁਤਾ ਸਰਦੀ ਜ਼ੁਕਾਮ ਹੋ ਜਾਂਦਾ ਹੈ, ਤਾਂ ਜੇ ਆਪਾਂ ਹਲਵਾ ਬਣਾ ਕੇ ਖਾਂਦੇ ਹਾਂ ਨਾ, ਤਾਂ ਇਹਦੇ ਨਾਲ ਆਪਾਂ ਨੂੰ ਬਹੁਤ ਆਰਾਮ ਮਿਲਦਾ ਹੈ। ਤੇ ਚਲੋ ਆਜੋ ਦੇਖਦੇ ਕਿੱਦਾਂ ਬਣਦਾ ਇਹ ਹਲਵਾ। ਹਲਵਾ ਬਣਾਉਣ ਵਾਸਤੇ ਮੈਂ ਇੱਕ ਪੈਨ ਦੇ ਵਿੱਚ ਇੱਕ ਕੌਲੀ ਚੀਨੀ ਦੀ ਲਈ ਹੈ। ਠੀਕ ਹੈ ਜੀ। ਤੇ 2.5 ਕੌਲੀਆਂ ਮੈਂ ਲਊਂਗੀ ਇਹਦੇ ਵਿੱਚ ਪਾਣੀ ਦੀਆਂ। ਪਹਿਲਾਂ ਆਪਾਂ ਇਹਨੂੰ ਜਿਹੜੀ ਚੀਨੀ ਹੈ ਇਹਨੂੰ ਮੈਲਟ ਕਰ ਲੈਂਦੇ ਹਾਂ। ਠੀਕ ਹੈ ਜੀ। ਤੇ ਇਹਦੀ ਕੋਈ ਆਪਾਂ ਇੱਕ ਜਾਂ ਦੋ ਤਰ੍ਹਾਂ ਦੀ ਕੋਈ ਚਾਸ਼ਨੀ ਨਹੀਂ ਬਣਾਉਣੀ ਹੈਗੀ, ਬਸ ਇੱਦਾਂ ਸਿੰਪਲੀ ਜਦੋਂ ਆਪਣੀ ਚੀਨੀ ਮੈਲਟ ਹੋ ਗਈ ਤਾਂ ਆਪਾਂ ਗੈਸ ਜਿਹੜਾ ਆਪਣਾ ਆਫ ਕਰ ਦੇਣਾ ਹੈ। ਠੀਕ ਹੈ ਜੀ। ਚੀਨੀ ਆਪਣੀ ਹੋ ਗਈ ਮੈਲਟ, ਤੇ ਇੱਧਰ ਆਪਣਾ ਜਿਹੜਾ ਘੀ ਹੈ ਇਹ ਵੀ ਹੋ ਗਿਆ ਗਰਮ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਇੱਕ ਕੌਲੀ ਬੇਸਨ ਦੀ। ਇੱਕ ਕੌਲੀ ਆਪਾਂ ਚੀਨੀ ਦੀ ਲਈ ਸੀ ਤੇ ਇੱਕ ਕੌਲੀ ਇੱਥੇ ਬੇਸਨ ਦੀ ਲੈ ਰਹੇ ਹਾਂ। ਠੀਕ ਹੈ ਜੀ। ਤੇ ਜਿਹੜਾ ਇੱਥੇ ਆਪਾਂ ਨੇ ਘਿਓ ਲਿਆ ਏ ਇਹ ਅੱਧੀ ਕੌਲੀ ਤੋਂ ਥੋੜਾ ਜਿਹਾ ਜ਼ਿਆਦਾ ਲਿਆ ਏ। ਠੀਕ ਹੈ ਜੀ। ਤੇ ਹੁਣ ਆਪਾਂ ਇਹ ਬੇਸਨ ਨੂੰ ਪਕਾਉਣਾ, ਪਰ ਇਹਨੂੰ ਜ਼ਿਆਦਾ ਹਾਈ ਫਲੇਮ ਤੇ ਨਹੀਂ ਪਕਾਉਣਾ, ਨਹੀਂ ਤਾਂ ਆਪਣਾ ਜਿਹੜਾ ਬੇਸਨ ਆ ਉਹ ਜਲ ਜੂਗਾ। ਇਹਨੂੰ ਆਪਾਂ ਲੋ ਟੂ ਮੀਡੀਅਮ ਫਲੇਮ ਤੇ ਹੀ ਪਕਾਉਣਾ ਹੈ। ਠੀਕ ਹੈ ਜੀ। ਤੇ ਇੱਦਾਂ ਆਪਾਂ ਨੂੰ ਹਿਲਾਉਂਦੇ ਜਾਣਾ ਹੈ। ਇਹ ਨਾ ਬਹੁਤ ਹੀ ਵਧੀਆ ਹਲਵਾ ਬਣਦਾ ਹੈ ਤੇ ਆਪਣੀ ਸਿਹਤ ਵਾਸਤੇ ਵੀ ਬਹੁਤ ਵਧੀਆ। ਜਿੱਦਾਂ ਆਪਾਂ ਨੂੰ ਥੋੜਾ ਬਹੁਤਾ ਸਰਦੀ ਜ਼ੁਕਾਮ ਹੁੰਦਾ ਹੈ ਜਾਂ ਬੱਚਿਆਂ ਨੂੰ ਹੁੰਦਾ ਹੈ, ਤਾਂ ਤੁਸੀਂ ਇਹਨੂੰ ਬਣਾਓ, ਬੱਚਿਆਂ ਨੂੰ ਖਿਲਾਓ, ਆਪ ਖਾਓ। ਤੇ ਰਾਤ ਨੂੰ ਦਾ ਬਣਾ ਕੇ ਖਾ ਕੇ ਨਾ ਗੁੱਸਾ ਜਿਹਾ, ਤੇ ਤੁਸੀਂ ਸੋ ਜਾਓ, ਸਵੇਰ ਤੱਕ ਬਿਲਕੁਲ ਠੀਕ ਹੋ ਜਾਂਦਾ ਹੈ। ਮੈਂ ਇੱਧਰ ਜਿਵੇਂ ਸਰਦੀ ਜ਼ੁਕਾਮ ਹੁੰਦਾ, ਮੈਂ ਕਦੇ ਵੀ ਕੋਈ ਮੈਡੀਸਨ ਨਹੀਂ ਲਿੱਤੀ, ਮੈਂ ਹਮੇਸ਼ਾ ਇਹੀ ਬਣਾ ਕੇ ਖਾਂਦੀ ਹਾਂ ਤੇ ਮੇਰਾ ਠੀਕ ਹੋ ਜਾਂਦਾ ਹੈ। ਤੁਸੀਂ ਵੀ ਜ਼ਰੂਰ ਟਰਾਈ ਕਰਿਓ ਇਹਨੂੰ। ਜਿਵੇਂ ਅੱਗੇ ਸਰਦੀਆਂ ਆ ਰਹੀਆਂ, ਸਰਦੀਆਂ 'ਚ ਤਾਂ ਭਾਵੇਂ ਹਫ਼ਤੇ ਵਿੱਚ ਇੱਕ ਦੋ ਵਾਰ ਤੁਸੀਂ ਬਣਾ ਕੇ ਖਾਈ ਲਓ, ਠੀਕ ਰਹਿੰਦਾ ਹੈ ਬਿਲਕੁਲ। ਕਈ ਲੋਕ ਇਹਦਾ ਇੱਦਾਂ ਕਾੜਾ ਵੀ ਬਣਾ ਕੇ ਪੀ ਲੈਂਦੇ ਆ, ਉਹ ਵੀ ਬੈਸਟ ਹੁੰਦਾ। ਪਰ ਕਈ ਵਾਰ ਕਾੜਾ ਮਤਲਬ ਪੀਣਾ ਔਖਾ ਲੱਗਦਾ ਬੱਚਿਆਂ ਨੂੰ ਜਾਂ ਆਪਾਂ ਨੂੰ ਵੀ ਔਖਾ ਲੱਗਦਾ, ਤਾਂ ਇੱਦਾਂ ਤੁਸੀਂ ਇਹਦਾ ਹਲਵਾ ਬਣਾ ਕੇ ਖਾ ਲਓ, ਉਹ ਵੀ ਉਹੀ ਕੰਮ ਕਰਦਾ ਹੈ। ਠੀਕ ਹੈ ਜੀ। ਪਰ ਗੱਲ ਇਹ ਵੀ ਇਹਨੂੰ ਤੁਸੀਂ ਇੱਦਾਂ ਹਿਲਾਉਂਦੇ ਰਹਿਣਾ। ਜੇ ਤੁਸੀਂ ਇਹਨੂੰ ਨਹੀਂ ਹਿਲਾਓਗੇ ਤਾਂ ਤੁਹਾਡਾ ਬੇਸਨ ਜਿਹੜਾ ਉਹ ਜਲ ਜਾਣਾ ਹੈ। ਜਦ ਇਹ ਪੱਕੂਗਾ ਤੁਹਾਨੂੰ ਪਤਾ, ਆਪਣੇ ਇਹਦੇ ਕਲਰ ਤੋਂ ਨਾ ਆਪਾਂ ਨੂੰ ਪਤਾ ਲੱਗਣ ਲੱਗ ਜਾਣਾ ਹੈ ਵੀ ਇਹ ਪੱਕ ਗਿਆ ਹੈ। ਹੁਣ ਇਹ ਦੇਖੋ ਥੋੜਾ ਜਿਹਾ ਕਲਰ ਚੇਂਜ ਹੋ ਗਿਆ ਇੱਥੇ ਇਹਦਾ ਬੇਸਨ ਦਾ। ਥੋੜਾ ਜਿਹਾ ਆਪਾਂ ਇਹਨੂੰ ਹੋਰ ਪਕਾਵਾਂਗੇ। ਇਹਨੇ ਸਾਈਡਾਂ ਤੇ ਕੀ ਉਹ ਵੀ ਛੱਡ ਦੇਣਾ ਹੈ ਤੇ ਕਲਰ ਦਾ ਵੀ ਫਰਕ ਹੋ ਜਾਣਾ ਇਹਦਾ। ਠੀਕ ਹੈ ਜੀ। ਤੇ ਤੁਸੀਂ ਜ਼ਰੂਰ ਟਰਾਈ ਕਰਿਓ ਆਪਣੇ ਘਰ ਇਹਦੇ ਵਿੱਚ ਇਸ ਹਲਵੇ ਨੂੰ, ਤੇ ਮੈਨੂੰ ਦੱਸਿਓ ਜ਼ਰੂਰ ਵੀ ਤੁਹਾਨੂੰ ਕਿਵੇਂ ਲੱਗਿਆ। ਤੇ ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਉਂਦੀ ਤਾਂ ਪਲੀਜ਼ ਲਾਈਕ, ਸ਼ੇਅਰ ਐਂਡ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਆ ਕਰੋ। ਤੇ ਜੀ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਬੈਲ ਦਾ ਆਈਕਨ ਆ ਉਹਨੂੰ ਵੀ ਪ੍ਰੈਸ ਕਰ ਲਿਓ, ਤਾਂ ਜੋ ਤੁਹਾਨੂੰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। ਇਹ ਦੇਖੋ ਜੀ, ਅੱਗੇ ਨਾਲੋਂ ਕਾਫੀ ਇਹਦਾ ਜਿਹੜਾ ਕਲਰ ਆ ਉਹ ਚੇਂਜ ਹੋ ਚੁੱਕਿਆ ਹੈ। ਤੁਸੀਂ ਇਹਨੂੰ ਮਤਲਬ ਇੱਦਾਂ ਹਿਲਾਉਂਦੇ ਰਹਿਣਾ ਹੈ। ਤੁਸੀਂ ਛੱਡ ਦੋਗੇ ਤਾਂ ਇਹਨੇ ਨੀਚੇ ਲੱਗ ਜਾਣਾ, ਬਿਲਕੁਲ ਜਲ ਜੂਗਾ ਆਪਣਾ ਬੇਸਨ, ਉਹਦਾ ਬਿਲਕੁਲ ਵੀ ਵਧੀਆ ਟੇਸਟ ਨਹੀਂ ਆਊਗਾ। ਫਲੇਮ ਆ ਜਿਹੜੀ ਉਹ ਮੀਡੀਅਮ ਰੱਖਣੀ ਆ ਆਪਾਂ ਨੇ। ਇਹ ਦੇਖੋ ਪੱਕ ਗਿਆ। ਹੁਣ ਜਿਹੜੀ ਆਪਾਂ ਇਹਦਾ ਮਤਲਬ ਚੀਨੀ ਸੀਗੀ ਉਹਨੂੰ ਮੈਲਟ ਕਰਕੇ ਰੱਖਿਆ ਸੀ ਗਰਮ ਪਾਣੀ ਦੇ ਵਿੱਚ, ਉਹ ਆਪਾਂ ਇਹਦੇ ਵਿੱਚ ਐਡ ਕਰ ਦਾਂਗੇ। ਜਦ ਇਹ ਪਾਣੀ ਆਪਾਂ ਨੇ ਐਡ ਕਰਨਾ ਤਾਂ ਜਿਹੜਾ ਗੈਸ ਆ ਉਹਨੂੰ ਬਿਲਕੁਲ ਸਲੋ ਕਰ ਲਓ, ਕਿਉਂਕਿ ਨਹੀਂ ਤਾਂ ਉੱਪਰ ਨਾ ਬਹੁਤ ਜ਼ਿਆਦਾ ਗਰਮ ਗਰਮ ਜਿਹੜੇ ਮਤਲਬ ਉੱਠਦੇ ਛਿੱਟੇ ਉਹ ਪੈ ਜਾਂਦੇ ਆ। ਠੀਕ ਹੈ ਜੀ। ਐਵੇਂ ਪਾਣੀ ਪਾਉਣ ਤੋਂ ਬਾਅਦ ਫਿਰ ਆਪਾਂ ਇਹਨੂੰ ਮੀਡੀਅਮ ਫਲੇਮ ਤੇ ਕਰ ਸਕਦੇ ਹਾਂ। ਫਿਰ ਮੀਡੀਅਮ ਫਲੇਮ ਤੇ ਕਰਕੇ ਇੱਦਾਂ ਆਪਾਂ ਇਹਨੂੰ ਹੌਲੀ ਹੌਲੀ ਹਿਲਾਉਂਦੇ ਹੋਏ ਨਾ ਐਵੇਂ ਪਕਾਉਂਦੇ ਜਾਣਾ ਹੈ। ਠੀਕ ਹੈ ਜੀ। ਜਦ ਤੱਕ ਇਹ ਪਾਣੀ ਆ ਜਿਹੜਾ ਇਹ ਸਾਰਾ ਸੁੱਕ ਨਹੀਂ ਜਾਂਦਾ। ਇਹ ਦੇਖੋ
ਹੁਣ ਥੋੜੇ ਡਰਾਈ ਫਰੂਟਸ ਆਪਾਂ ਇਹਦੇ ਵਿੱਚ ਇੱਦਾਂ ਐਡ ਕਰ ਦਾਂਗੇ। ਠੀਕ ਹੈ ਜੀ। ਕਿਉਂ ਪਾਣੀ ਥੋੜਾ ਜਿਹਾ ਹਲੇ ਇਹਦੇ ਵਿੱਚ ਹੈ, ਇਹਨੂੰ ਆਪਾਂ ਹਲੇ ਥੋੜਾ ਜਿਹਾ ਹੋਰ ਸੇਕ ਲਵਾਵਾਂਗੇ। ਇਹ ਦੇਖੋ ਜੀ, ਐਵੇਂ ਹਿਲਾਉਂਦੇ ਜਾਣਾ, ਬਿਲਕੁਲ ਵੀ ਨਹੀਂ ਇਹਨੂੰ ਛੱਡਣਾ ਹਿਲਾਉਣ ਤੋਂ ਬਿਨਾਂ, ਕਿਉਂਕਿ ਨਹੀਂ ਤਾਂ ਫਿਰ ਆਪਣਾ ਸਾਰਾ ਬਣਿਆ ਬਣਾਇਆ ਕੰਮ ਆ ਜਿਹੜਾ ਉਹ ਖਰਾਬ ਹੋ ਜਾਣਾ ਹੈ। ਇੱਦਾਂ ਹਿਲਾਉਂਦੇ ਜਾਓ ਬਸ। ਤੇ ਇਹਨੂੰ ਇੱਦਾਂ ਹੀ ਨਾ ਪਤਲਾ ਜਿਹਾ ਐਵੇਂ ਲੇਵੀ ਦੀ ਤਰ੍ਹਾਂ, ਜਿੱਦਾਂ ਆਪਾਂ ਪੰਜਾਬੀ ਦੇ ਵਿੱਚ ਵਰਡ ਯੂਜ਼ ਕਰਦੇ ਲੇਵੀ, ਐਵੇਂ ਦੇਖੋ ਐਵੇਂ ਖਾਓ ਇਹਨੂੰ, ਤੇ ਬਹੁਤ ਹੀ ਵਧੀਆ ਰਿਜ਼ਲਟ ਆਉਂਦੇ ਨੇ ਇਹਦੇ। ਇਹ ਦੇਖੋ, ਇਹ ਤਕਰੀਬਨ ਆਪਣਾ ਹੁਣ ਜਿਹੜਾ ਹਲਵਾ ਹੈ ਇਹ ਬਣ ਹੀ ਗਿਆ ਹੈ। ਬਸ ਇੱਕ ਅੱਧਾ ਮਿੰਟ ਇਹਨੂੰ ਹੋਰ ਆਪਾਂ ਇੱਦਾਂ ਪਕਾਵਾਂਗੇ। ਲੋ ਜੀ, ਆਪਣਾ ਹਲਵਾ ਜਿਹੜਾ ਬਣ ਕੇ ਹੋ ਗਿਆ ਰੈਡੀ ਬਿਲਕੁਲ। ਤੇ ਹੁਣ ਤੇ ਚਲੋ ਜੀ, ਤੁਸੀਂ ਵੀ ਜ਼ਰੂਰ ਟਰਾਈ ਕਰਿਓ, ਤੇ ਮਿਲਦੇ ਆ ਫਿਰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।